ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਆਪਣੇ ਚੈਨਲ ਦੀਵਾਨਾ ਪ੍ਰੋਡਕਸ਼ਨ 'ਤੇ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਆਪਣੇ ਪਿਕਸਲ ਲੈਬ ਦੇ ਵਿੱਚ ਆਪਣੇ ਫੰਡਸ ਕਿੱਦਾਂ ਐਡ ਕਰ ਸਕਦੇ ਹੋ, ਜਿਹੜੇ ਅੱਜ ਕੱਲ੍ਹ ਟਰੈਂਡਿੰਗ ਚੱਲ ਰਹੇ ਨੇ। ਅਤੇ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਹੈ, ਅਤੇ ਜੇਕਰ ਤੁਸੀਂ ਸਾਡਾ ਹੁਣ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਸਬਸਕ੍ਰਾਈਬ ਕਰ ਲਿਓ, ਅਤੇ ਨਾਲ ਬੈਲ ਦੀ ਆਈਕਨ 'ਤੇ ਜ਼ਰੂਰ ਕਲਿੱਕ ਕਰਦੇ, ਤੁਹਾਨੂੰ ਸਾਡੀ ਜਿਹੜੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ ਟਾਈਮ ਟੂ ਟਾਈਮ। ਠੀਕ ਹੈ ਜੀ, ਅਸੀਂ ਵੀਡੀਓ ਸ਼ੁਰੂ ਕਰਦੇ ਹਾਂ। ਤਾਂ ਤੁਹਾਨੂੰ ਫੰਡ ਐਡ ਕਰਨ ਲਈ 2 ਐਪਾਂ ਦੀ ਜ਼ਰੂਰਤ ਪੈਣੀ ਆ, ਜਿਹਦਾ ਨਾਮ ਹੈ, ਇੱਕ ਦਾ ਨਾਮ ਪਿਕਸਲ ਲੈਬ। ਠੀਕ ਹੈ ਜੀ, ਆ ਵੇਖ ਲਓ, ਆ ਪਿਕਸਲ ਲੈਬ ਹੈ ਜੀ। ਅਤੇ ਪਿਕਸਲ ਲੈਬ ਦੀ ਜ਼ਰੂਰਤ ਪੈਣੀ ਹੈ। ਦੂਜੀ ਐਪ ਆ ਜੀ ਆਪਣੀ ਜ਼ੈਡ ਆਰਚੀਵਰ। ਠੀਕ ਹੈ ਜੀ, ਜਿਹਦੇ ਜਾ ਕੇ ਆਪਾਂ ਇਹਨੂੰ ਐਕਸਪੋਰਟ ਕਰਨਾ ਆ। ਪਹਿਲਾਂ ਆਪਾਂ UC ਬਰਾਊਜ਼ਰ ਡਾਊਨਲੋਡ ਓਪਨ ਕਰਨਾ ਆਪਣਾ। ਓਪਨ ਕਰਨ ਤੋਂ ਬਾਅਦ ਆਪਾਂ ਇੱਥੇ ਸਰਚ ਕਰਨਾ ਦਾ ਫੰਟ। ਦੇਖੋ ਮੈਂ ਪਹਿਲਾਂ ਲਿਖਿਆ ਹੋਇਆ ਇੱਥੇ ਦਾ ਫੰਟ 'ਤੇ ਆਪਾਂ ਸਰਚ ਕਰਨਾ। ਸਰਚ ਕਰਨ ਤੋਂ ਬਾਅਦ ਜਿਹੜਾ ਤੁਹਾਨੂੰ ਸਭ ਤੋਂ ਉੱਤੇ ਵਾਲਾ ਆਪਸ਼ਨ ਮਿਲਣਾ ਦਾ ਫੰਟ ਵਾਲਾ, ਉਹਦੇ 'ਤੇ ਆਪਾਂ ਕਲਿੱਕ ਕਰਨਾ ਜੀ। ਇੱਥੋਂ ਮੈਂ ਤੁਹਾਨੂੰ 1-2 ਕਰਕੇ ਦਿਖਾ ਦਿੰਦਾ। ਜਿਵੇਂ ਇੱਥੇ ਤੁਸੀਂ ਵੇਖ ਸਕਦੇ ਹੋ, ਇੱਥੇ ਮੇਰਾ ਲਿਖਿਆ ਆ ਰਿਹਾ ਆ ਸਕਾਰਕੀ ਆ, ਜੋ ਵੀ ਹੈਗਾ ਆ। ਤਾਂ ਤੁਹਾਡੇ ਫੋਨ 'ਚ ਇੱਥੇ ਲਿਖਿਆ ਆਉਣਾ ਡਾਊਨਲੋਡ ਦੇ ਇਸੇ 'ਤੇ ਕਲਿੱਕ ਕਰ ਦੇਣਾ, ਅਤੇ ਤੁਹਾਡੇ ਫੰਡ ਜਿਹੜਾ ਉਹ ਡਾਊਨਲੋਡ ਹੋ ਜਾਊਗਾ। ਅਤੇ ਤੁਸੀਂ ਡਾਊਨਲੋਡ ਵਾਲੇ ਆਪਸ਼ਨ 'ਤੇ ਜਾ ਕੇ ਜਿਹੜਾ ਆਪਾਂ ਹੁਣ ਡਾਊਨਲੋਡ ਕੀਤਾ ਆ, ਉਹਦੇ 'ਤੇ ਆਪਾਂ ਕਲਿੱਕ ਕਰਨਾ। ਜਿਹੜਾ ਆਪਾਂ ਕੀਤਾ ਆ ਸਾਇਲੈਂਟ ACI GIP, ਠੀਕ ਹੈ, ਇਹਦੇ 'ਤੇ ਆਪਾਂ ਕਲਿੱਕ ਕਰਨਾ। ਇਹਨੇ ਜਾ ਕੇ ਸਿੱਧਾ ਹੀ ਖੁੱਲ੍ਹ ਜਾਣਾ ਹੈ ਜੀ ਆਪਣਾ ਜ਼ੈਡ ਆਰਚੀਵਰ 'ਚ। ਹੁਣ ਆਪਾਂ ਕਲਿੱਕ ਕਰਨਾ ਹੈ ਜੀ ਇਹਦੇ 'ਤੇ ਥੱਲੇ, ਸਭ ਤੋਂ ਥੱਲੇ ਵਾਲੇ 'ਤੇ, ਸਾਇਲੈਂਟ AC ਵਾਲੇ 'ਤੇ ਪ੍ਰੈਸ ਕਰਕੇ ਰੱਖਣਾ, ਅਤੇ ਆਪਾਂ ਕਲਿੱਕ ਨਹੀਂ ਕਰਨਾ। ਹੁਣ ਕਾਪੀ ਕਰਨਾ, ਜਾ ਕੇ ਕਾਪੀ ਕਰਨ ਤੋਂ ਬਾਅਦ ਆਪਾਂ ਬੈਕ ਜਾਣਾ ਜੀ। ਬੈਕ ਜਾਣ ਤੋਂ ਬਾਅਦ ਆਪਾਂ ਜਾਣਾ ਫੰਡਸ ਵਾਲੇ ਆਪਸ਼ਨ 'ਤੇ ਜਾ ਕੇ, ਜਿਹੜਾ ਉਹ ਆਪਾਂ ਪੇਸਟ ਕਰ ਦੇਣਾ ਹੈ ਜੀ। ਠੀਕ ਹੈ, ਤੁਹਾਡੇ 'ਚ ਲਿਖਿਆ ਆ ਜਾਊਗਾ ਜ਼ੈਡ ਆਰਚੀਵਰ ਸਕਸੈਸਫੁਲ। ਠੀਕ ਹੈ, ਜਿੱਦਾਂ ਕੁਝ ਲਿਖਿਆ ਆ ਜਾਊਗਾ। ਹੁਣ ਆਪਾਂ ਤੁਹਾਨੂੰ ਮੈਂ ਇੱਕ ਹੋਰ ਕਰਕੇ ਦਿਖਾ ਦੇਣਾ। ਕਿਸੇ ਹੋਰ ਨੂੰ ਕਰਕੇ ਦਿਖਾ ਦਿੰਦਾ ਜੀ ਮੈਂ, ਜਿਵੇਂ ਤੁਹਾਨੂੰ ਮੈਂ ਇਹ ਵਾਲਾ ਕਰਕੇ ਦਿਖਾਵਾਂਗਾ, ਉੱਦਾਂ ਹੀ ਤੁਸੀਂ ਇਹਦੇ 'ਤੇ ਕਲਿੱਕ ਕਰਨਾ। ਤੁਹਾਡਾ ਡਾਊਨਲੋਡ ਹੋਣ ਲੱਗ ਜਾਏਗਾ। ਡਾਊਨਲੋਡ ਹੋ ਗਿਆ, ਫਿਰ ਉਹਦੇ 'ਤੇ ਕਲਿੱਕ ਕਰਨਾ। ਹੁਣ ਆਪਾਂ ਉੱਤੇ ਵਾਲੇ 'ਤੇ ਕਲਿੱਕ ਕਰਨਾ ਜੀ, ਕਾਪੀ ਕਰਕੇ ਬੈਕ ਜਾਣਾ, ਅਤੇ ਆਪਣੇ ਫੰਡਸ ਵਾਲੇ ਆਪਸ਼ਨ 'ਚ ਜਾ ਕੇ ਇਹਨੂੰ ਪੇਸਟ ਕਰ ਦੇਣਾ ਜੀ। ਓਕੇ, ਹੁਣ ਆਪਾਂ ਪਿਕਸਲ ਲੈਬ ਓਪਨ ਕਰਨਾ ਹੈ ਜੀ। ਠੀਕ ਹੈ ਜੀ, ਜਿਵੇਂ ਇੱਥੇ ਦੀਵਾਨਾ ਪ੍ਰੋਡਕਸ਼ਨਸ ਲਿਖਿਆ ਹੋਇਆ, ਇਹਦੇ 'ਤੇ ਮੈਂ ਤੁਹਾਨੂੰ ਫੰਟ ਉਹ ਲਾ ਕੇ ਦਿਖਾਵਾਂਗਾ, ਜਿਹੜਾ ਮੈਂ ਹੁਣ ਡਾਊਨਲੋਡ ਕੀਤਾ ਆ। ਇਹ ਵਾਲਾ ਆਪਾਂ ਹੁਣ ਜਿਹੜਾ ਫੰਟ ਹੈ ਉਹ ਆਪਾਂ ਡਾਊਨਲੋਡ ਕੀਤਾ ਆ। ਠੀਕ ਹੈ ਜੀ, ਜਿਹੜੇ ਵੀ ਮੈਂ ਇੱਥੇ ਜਿਹੜੇ ਫੰਟ ਕੀਤੇ ਹੋਏ ਆ ਡਾਊਨਲੋਡ, ਇਹ ਸਾਰੇ ਤੁਹਾਨੂੰ ਉੱਥੇ ਹੀ ਇਸ ਵੈਬਸਾਈਟ ਤੋਂ ਹੀ ਮਿਲਣੇ ਆ। ਤੁਹਾਨੂੰ ਥੋੜ੍ਹਾ ਜਿਹਾ ਵੇਖਣਾ ਪੈਣਾ, ਉੱਧਰ ਨੂੰ ਛਾਂਟ ਕੇ ਤੁਹਾਨੂੰ ਸਾਰੇ ਮਿਲ ਜਾਣਗੇ ਜੀ। ਠੀਕ ਹੈ ਜੀ, ਅਤੇ ਇੱਥੋਂ ਤੁਸੀਂ ਇਹਨੂੰ ਆਪਾਂ ਸ਼ੇਅਰ ਵਾਲੇ ਆਪਸ਼ਨ 'ਤੇ ਜਾ ਕੇ ਸੇਵ ਟੂ ਗੈਲਰੀ ਕਰ ਸਕਦੇ ਹਾਂ ਆਪਣੀ ਫੋਟੋ। ਅਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।